हाँ जी, सत श्री अकाल दोस्तों, ਤੁਹਾਡਾ ਸਵਾਗਤ ਹੈ ਜੀ ਸਾਡੇ YouTube ਚੈਨਲ ਹਰੀਕਾ ਜੌਬ ਅਲਰਟ ਤੇ। ਦੋਸਤੋ, ਜੇਕਰ ਤੁਸੀਂ ਚੈਨਲ ਨੂੰ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਹਰ ਨਵੀਂ ਅਪਡੇਟ ਦੇ ਲਈ। ਤਾਂ ਦੋਸਤੋ, ਅੱਜ ਦੀ ਅਪਡੇਟ ਤੁਹਾਡੇ ਲਈ ਲੈ ਕੇ ਆਇਆ ਡਾਇਰੈਕਟੋਰੇਟ ਆਫ ਸਪੋਰਟਸ ਪੰਜਾਬ ਵੱਲੋਂ। ਤੇ ਦੋਸਤੋ, ਇਹਦੇ ਵਿੱਚ ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ ਕਿ ਜਿਹੜੇ ਪੇਰੈਂਟਸ ਆਪਣੇ ਬੱਚਿਆਂ ਨੂੰ ਸਪੋਰਟਸ ਸਕੂਲਾਂ ਦੇ ਵਿੱਚ ਦਾਖਲਾ ਦਿਵਾਉਣਾ ਚਾਹੁੰਦੇ ਆ, ਅੱਗੇ ਸਪੋਰਟਸ ਦੇ ਵਿੱਚ ਭੇਜਣਾ ਚਾਹੁੰਦੇ ਆ, ਤਾਂ ਉਹਨਾਂ ਲਈ ਇਹ ਵੀਡੀਓ ਖਾਸ ਰਹਿਣ ਵਾਲੀ ਹੈ। ਜੇ ਤੁਹਾਡੇ ਨੇੜੇ ਕੋਈ ਐਸਾ ਬੱਚਾ ਹੈ ਜਿਹੜਾ ਸਪੋਰਟਸ ਸਕੂਲਾਂ ਦੇ ਵਿੱਚ ਦਾਖਲਾ ਲੈਣਾ ਚਾਹੁੰਦਾ ਅਤੇ ਅੱਗੇ ਫਰਦਰ ਆਪਣਾ ਫਿਊਚਰ ਸਪੋਰਟਸ ਦੇ ਵਿੱਚ ਹੀ, ਸਪੋਰਟਸ ਦੀ ਫੀਲਡ ਦੇ ਵਿੱਚ ਹੀ ਲਗਾਉਣਾ ਚਾਹੁੰਦਾ, ਤਾਂ ਤੁਹਾਡੇ ਲਈ ਇਹ ਵੀਡੀਓ ਮਹੱਤਵਪੂਰਨ ਰਹਿਣ ਵਾਲੀ ਆ। ਤਾਂ ਦੋਸਤੋ, ਸਪੋਰਟਸ ਸਕੂਲਾਂ ਦੇ ਵਿੱਚ ਦਾਖਲੇ ਲਈ ਟਰਾਇਲ ਹੋਣ ਜਾ ਰਹੇ ਨੇ। ਕਿੱਥੇ ਕਿੱਥੇ, ਕਿਵੇਂ ਕਿਵੇਂ, ਕੀ ਕੁਆਲੀਫਿਕੇਸ਼ਨ ਉਹਦੇ ਲਈ ਚਾਹੀਦੀ ਹੈ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੇਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਤੇ ਸਭ ਤੋਂ ਪਹਿਲਾਂ ਦੋਸਤੋ ਦੱਸਾਂ ਤੁਹਾਨੂੰ, ਖੇਡ ਵਿਭਾਗ ਪੰਜਾਬ ਵੱਲੋਂ 2021-22 ਸੈਸ਼ਨ ਦੇ ਲਈ ਸਪੋਰਟਸ ਵਿੰਗ ਸਕੂਲਾਂ ਵਿੱਚ ਹੋਣਹਾਰ ਖਿਡਾਰਨਾਂ ਨੂੰ ਦਾਖਲ ਕਰਨ ਲਈ ਹੇਠ ਲਿਖੇ ਅਨੁਸਾਰ ਚੋਣ ਟਰਾਇਲ ਕਰਵਾਉਣ ਦਾ ਫੈਸਲਾ ਕੀਤਾ ਗਿਆ। ਅਤੇ ਦੋਨੋਂ ਬॉयज़ ਅਤੇ ਗਰਲਜ਼ ਦੋਨੋਂ ਟਰਾਇਲ ਦੇ ਸਕਦੇ ਆ, ਕੋਈ ਦਿੱਕਤ ਨਹੀਂ। ਸਭ ਤੋਂ ਪਹਿਲਾਂ ਜੀ, ਸਪੋਰਟਸ ਸਕੂਲ ਰੈਜ਼ੀਡੈਂਸ਼ੀਅਲ ਹੁੰਦਾ ਕਿ ਉੱਥੇ ਹੀ ਰਿਹਾਇਸ਼ ਹੋਏਗੀ ਬੱਚੇ ਦੀ। ਅਤੇ ਸਪੋਰਟਸ ਸਕੂਲ ਰੈਜ਼ੀਡੈਂਸ਼ੀਅਲ ਇਹ ਹੈ ਜੀ ਜਲੰਧਰ ਦੇ ਵਿੱਚ, ਸਟੇਟ ਸਕੂਲ ਆਫ ਸਪੋਰਟਸ ਕਪੂਰਥਲਾ ਰੋਡ ਜਲੰਧਰ। ਅਤੇ ਇੱਥੇ ਜਿਹੜਾ ਜਲੰਧਰ ਦਾ ਸਪੋਰਟਸ ਸਕੂਲ ਹੈ, ਇੱਥੇ ਸਿਰਫ ਮੁੰਡੇ ਟਰਾਇਲ ਦੇ ਸਕਦੇ, ਇੱਥੇ ਕੁੜੀਆਂ ਲਈ ਨਹੀਂ ਆ। ਕੁੜੀਆਂ ਲਈ ਅੱਗੇ ਆਓ, ਮੈਂ ਤੁਹਾਨੂੰ ਅੱਗੇ ਦੱਸਾਂਗਾ। ਇੱਥੇ ਸਿਰਫ ਮੁੰਡੇ ਟਰਾਇਲ ਦੇ ਸਕਦੇ ਆ, ਜਿਹੜੇ ਕਿ ਉਮਰ ਵਰਗ 17 ਅਤੇ 19 ਦੇ ਆ, ਭਾਵ ਕਿ ਅੰਡਰ 17 ਅਤੇ ਅੰਡਰ 19 ਦੇ, ਅਤੇ ਕੇਵਲ ਲੜਕੇ ਆ। ਅਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂ ਕਿ ਟਰਾਇਲ ਸਥਾਨ ਨੋਟ ਕਰ ਲਓ, ਸਟੇਟ ਸਕੂਲ ਆਫ ਸਪੋਰਟਸ ਕਪੂਰਥਲਾ ਰੋਡ ਜਲੰਧਰ। ਇੱਥੇ ਤੁਸੀਂ ਪਹੁੰਚਣਾ ਕਦੋਂ ਹੈ? 10/2/2021 ਤੋਂ 11/2/2021, 2 ਦਿਨਾਂ ਦੇ ਵਿੱਚ ਟਰਾਇਲ ਹੋਣੇ ਆ। ਅਤੇ ਗੇਮਾਂ ਨੋਟ ਕਰ ਲਓ ਕਿਹੜੀਆਂ ਕਿਹੜੀਆਂ ਹੋਣੀਆਂ 10/2/21 ਅਤੇ 11/2/21 ਨੂੰ। ਅਥਲੈਟਿਕਸ, ਕੁਸ਼ਤੀ, ਜਿਮਨਾਸਟਿਕ, ਬਾਕਸਿੰਗ, ਤੈਰਾਕੀ, ਫੁੱਟਬਾਲ, ਵਾਲੀਬਾਲ। ਠੀਕ ਹੈ ਜੀ, ਕੇਵਲ ਲੜਕੇ। ਅਤੇ 7/4/21, ਠੀਕ ਹੈ ਜੀ, 7/4/21। ਅਤੇ ਮੈਂ ਤੁਹਾਨੂੰ ਇਹਦਾ ਲਿੰਕ ਵੀ ਦੇ ਦਾਂਗਾ ਇਸ ਦਾ, ਨਿਊਜ਼ਪੇਪਰ ਦੇ ਵਿੱਚ ਆਈ ਸੀ, ਥੋੜ੍ਹਾ ਪ੍ਰਿੰਟ ਇਹਦਾ ਸਾਫ਼ ਨਹੀਂ ਆ। 7/4/21 ਨੂੰ ਤੈਰਾਕੀ ਦਾ ਹੋਣਾ ਹੈ, ਉਮਰ ਵਰਗ 17 ਅਤੇ 19, ਅੰਡਰ 17 ਅਤੇ ਅੰਡਰ 19। ਇਹਦੇ ਵਿੱਚ ਵੀ ਕੇਵਲ ਲੜਕੇ ਆ। ਹੁਣ ਅੱਗੇ ਦੋਸਤੋ, ਵੱਖ-ਵੱਖ ਜ਼ਿਲ੍ਹਿਆਂ ਵਿੱਚ ਸਪੋਰਟਸ ਵਿੰਗ ਸਕੂਲ ਲੜਕੇ ਲੜਕੀਆਂ ਸਥਾਪਿਤ ਕਰਨ ਲਈ ਸਿਲੈਕਸ਼ਨ ਟਰਾਇਲ, ਉਮਰ ਵਰਗ 14, 17, 19। ਤਾਂ ਹੁਣ ਜ਼ਿਲ੍ਹੇ ਦੇ ਜਿਹੜੇ ਸਪੋਰਟਸ ਸਕੂਲ ਨੇ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ, ਤਾਂ ਉੱਥੇ ਲੜਕੇ ਲੜਕੀਆਂ ਦੋਨਾਂ ਦੇ ਲਈ ਟਰਾਇਲ ਨੇ। ਅਤੇ ਉਹਨਾਂ ਦੀ ਉਮਰ ਕੀ ਹੋਣੀ ਚਾਹੀਦੀ ਹੈ? ਜਾਂ ਉਹ ਅੰਡਰ 14 ਹੋਣ, ਅੰਡਰ 17 ਹੋਣ, ਅੰਡਰ 19 ਹੋਣ। ਅੰਡਰ ਤੋਂ ਭਾਵ ਹੈ ਕਿ ਤੁਹਾਡੀ ਉਮਰ ਆ ਜਿਹੜੀ, ਜਿਵੇਂ ਅੰਡਰ 17 ਆ, ਤੁਹਾਡੀ ਉਮਰ 17 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ, ਘੱਟ ਹੋਣੀ ਚਾਹੀਦੀ ਹੈ, ਜਾਂ 17 ਸਾਲ ਹੋਵੇ। ਅਤੇ ਸਮੂਹ ਜ਼ਿਲ੍ਹਿਆਂ ਵਿੱਚ ਟਰਾਇਲ ਮਿਤੀ 13/2/21, 14/2/21 ਇੱਥੇ ਹੋਣੇ ਆ ਜੀ। ਮੈਂ ਤੁਹਾਨੂੰ ਦੱਸਦਾ ਅੱਗੇ, ਜਿਵੇਂ ਮੰਨ ਲਓ ਤੁਹਾਡਾ ਜ਼ਿਲ੍ਹਾ ਪਟਿਆਲੇ ਦਾ ਕਿੱਥੇ ਟਰਾਇਲ ਹੋਣਾ ਅਤੇ ਕਿਹੜੀਆਂ ਕਿਹੜੀਆਂ ਗੇਮਾਂ ਲਈ ਹੋਣਾ। ਉਮਰ ਵਰਗ ਮੈਂ ਤੁਹਾਨੂੰ ਦੱਸਤਾ 14, 17, 19। ਅਤੇ ਡੇਟਸ ਨੋਟ ਕਰ ਲਓ 13/2/21 ਅਤੇ 14/2/21, ਇਹਨਾਂ ਡੇਟਸ ਨੂੰ ਹੋਣੇ ਆ। ਅਤੇ ਤੈਰਾਕੀ ਵਾਲਿਆਂ ਲਈ, ਲੜਕੇ ਲੜਕੀਆਂ ਦੋਨਾਂ ਲਈ, ਇਹ ਹੋਣੇ ਆ ਜੀ 9/4/21, ਰੈਜ਼ੀਡੈਂਸ਼ੀਅਲ ਅਤੇ ਡੇ ਸਕਾਲਰ ਹੁੰਦਾ ਕਿ ਜਦੋਂ ਬੱਚਾ ਘਰ ਆ ਜਾ ਸਕਦਾ ਸਕੂਲ ਤੋਂ। ਰੈਜ਼ੀਡੈਂਸ਼ੀਅਲ ਹੁੰਦਾ ਕਿ ਉੱਥੇ ਹੀ ਰਹਿਣਾ ਹੁੰਦਾ। ਸਭ ਤੋਂ ਪਹਿਲਾਂ ਅੰਮ੍ਰਿਤਸਰ ਦਾ ਜੀ, ਗੁਰੂ ਨਾਨਕ ਸਟੇਡੀਅਮ ਅੰਮ੍ਰਿਤਸਰ, ਇੱਥੇ ਹੋਣਾ ਜੀ ਅਥਲੈਟਿਕਸ, ਬਾਕਸਿੰਗ, ਫੁੱਟਬਾਲ, ਹੈਂਡਬਾਲ, ਹਾਕੀ, ਜਿਮਨਾਸਟਿਕ, ਕੁਸ਼ਤੀ, ਤੈਰਾਕੀ, ਜੂਡੋ। ਬਠਿੰਡਾ ਸਪੋਰਟਸ ਸਟੇਡੀਅਮ ਬਠਿੰਡਾ ਵਿਖੇ ਟਰਾਇਲ ਹੋਣਾ ਹੈ। ਫੁੱਟਬਾਲ, ਬਾਸਕਿਟਬਾਲ, ਹਾਕੀ, ਵਾਲੀਬਾਲ, ਅਥਲੈਟਿਕਸ, ਬਾਕਸਿੰਗ, ਜੂਡੋ, ਵੇਟ ਲਿਫਟਿੰਗ, ਪਾਵਰ ਲਿਫਟਿੰਗ, ਕਬੱਡੀ, ਜਿਮਨਾਸਟਿਕ। ਅੱਗੇ ਹੈ ਜੀ ਬਰਨਾਲਾ ਜ਼ਿਲ੍ਹਾ, ਸਪੋਰਟਸ ਸਟੇਡੀਅਮ ਬਰਨਾਲਾ ਹੋਣਾ ਹੈ। ਅਥਲੈਟਿਕਸ, ਬਾਕਸਿੰਗ, ਫੁੱਟਬਾਲ, ਹਾਕੀ, ਟੇਬਲ ਟੈਨਿਸ, ਵਾਲੀਬਾਲ, ਵੇਟ ਲਿਫਟਿੰਗ। ਫਰੀਦਕੋਟ ਨਹਿਰੂ ਸਟੇਡੀਅਮ ਫਰੀਦਕੋਟ ਟਰਾਇਲ ਹੋਣਾ ਹੈ। ਕੁਸ਼ਤੀ, ਤੈਰਾਕੀ, ਹੈਂਡਬਾਲ, ਅਥਲੈਟਿਕਸ, ਬਾਸਕਿਟਬਾਲ, ਵਾਲੀਬਾਲ, ਹਾਕੀ, ਕਬੱਡੀ, ਸ਼ੂਟਿੰਗ, ਜੂਡੋ ਅਤੇ ਫੁੱਟਬਾਲ। ਫਾਜ਼ਿਲਕਾ ਦੋਸਤੋ ਸਪੋਰਟਸ ਸਟੇਡੀਅਮ ਜਲਾਲਾਬਾਦ ਹੋਣਾ ਫਾਜ਼ਿਲਕਾ ਦੇ ਵਿੱਚ। ਕੁਸ਼ਤੀ, ਕਬੱਡੀ, ਹੈਂਡਬਾਲ, ਆਰਚਰੀ, ਬੈਡਮਿੰਟਨ, ਅਥਲੈਟਿਕਸ। ਫਿਰੋਜ਼ਪੁਰ ਦੋਸਤੋ ਸ਼ਹੀਦ ਭਗਤ ਸਿੰਘ ਸਟੇਡੀਅਮ ਫਿਰੋਜ਼ਪੁਰ ਟਰਾਇਲ ਹੋਣਾ। ਕਬੱਡੀ, ਬੈਡਮਿੰਟਨ, ਟੇਬਲ ਟੈਨਿਸ, ਹੈਂਡਬਾਲ, ਤੈਰਾਕੀ, ਬਾਕਸਿੰਗ, ਵਾਲੀਬਾਲ, ਕੁਸ਼ਤੀ, ਹਾਕੀ, ਖੋ ਖੋ। ਅੱਗੇ ਦੋਸਤੋ ਫਤਿਹਗੜ੍ਹ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਸਪੋਰਟਸ ਸਟੇਡੀਅਮ ਫਤਿਹਗੜ੍ਹ ਸਾਹਿਬ ਵਿਖੇ। ਇੱਥੇ ਗੇਮਾਂ ਕਿਹੜੀਆਂ ਦਾ ਹੋਣਾ ਜੀ? ਫੁੱਟਬਾਲ, ਵਾਲੀਬਾਲ, ਬਾਸਕਿਟਬਾਲ, ਹੈਂਡਬਾਲ, ਹਾਕੀ, ਅਥਲੈਟਿਕਸ। ਗੁਰਦਾਸਪੁਰ ਸਪੋਰਟਸ ਸਟੇਡੀਅਮ ਗੁਰਦਾਸਪੁਰ, ਅਥਲੈਟਿਕਸ, ਬਾਸਕਿਟਬਾਲ, ਬੈਡਮਿੰਟਨ, ਫੁੱਟਬਾਲ, ਹਾਕੀ, ਜਿਮਨਾਸਟਿਕ, ਵੇਟ ਲਿਫਟਿੰਗ, ਜੂਡੋ, ਕੁਸ਼ਤੀ, ਫੈਂਸਿੰਗ। ਹੁਸ਼ਿਆਰਪੁਰ ਦੋਸਤੋ ਆਊਟਡੋਰ ਸਟੇਡੀਅਮ ਹੁਸ਼ਿਆਰਪੁਰ, ਅਥਲੈਟਿਕਸ, ਬਾਸਕਿਟਬਾਲ, ਬਾਕਸਿੰਗ, ਬੈਡਮਿੰਟਨ, ਫੁੱਟਬਾਲ, ਹਾਕੀ, ਹੈਂਡਬਾਲ, ਜੂਡੋ, ਤੈਰਾਕੀ, ਕੁਸ਼ਤੀ, ਸ਼ੂਟਿੰਗ, ਵਾਲੀਬਾਲ। ਅੱਗੇ ਦੋਸਤੋ ਜਲੰਧਰ ਦੇ ਵਿੱਚ ਜਿਹੜਾ ਸਪੋਰਟਸ ਸਕੂਲ
ਜਲੰਧਰ ਹੈ ਜੀ, ਸਟੇਟ ਸਕੂਲ ਆਫ ਸਪੋਰਟਸ ਜਲੰਧਰ। ਉੱਥੇ ਹੋਣਾ ਦੋਸਤੋ ਐਥਲੈਟਿਕਸ ਦਾ, ਬਾਸਕਿਟਬਾਲ, ਵਾਲੀਬਾਲ, ਤੈਰਾਕੀ, ਫੁੱਟਬਾਲ, ਕਬੱਡੀ, ਹੈਂਡਬਾਲ, ਵੇਟ ਲਿਫਟਿੰਗ, ਜਿਮਨਾਸਟਿਕ, ਬਾਕਸਿੰਗ। ਤੇ ਹੰਸਰਾਜ ਸਟੇਡੀਅਮ ਜਲੰਧਰ ਵਿਖੇ ਹੋਣਾ ਕੁਸ਼ਤੀ, ਬੈਡਮਿੰਟਨ ਤੇ ਟੇਬਲ ਟੈਨਿਸ ਦਾ। ਤੇ ਓਲੰਪੀਅਨ ਸੁਰਜੀਤ ਹਾਕੀ ਸਟੇਡੀਅਮ ਜਲੰਧਰ ਵਿਖੇ ਹੋਣਾ ਇਕੱਲਾ ਹਾਕੀ ਦਾ। ਲੜਕੇ ਲੜਕੀਆਂ ਦੋਨਾਂ ਲਈ ਹੈ, ਇਹ ਧਿਆਨ ਰੱਖਿਓ। ਕਪੂਰਥਲਾ ਵਿਖੇ ਗੁਰੂ ਨਾਨਕ ਸਟੇਡੀਅਮ ਕਪੂਰਥਲਾ, ਐਥਲੈਟਿਕਸ, ਬਾਸਕਿਟਬਾਲ, ਕਬੱਡੀ, ਫੁੱਟਬਾਲ, ਬਾਕਸਿੰਗ, ਕੁਸ਼ਤੀ। ਸ਼੍ਰੀ ਮੁਕਤਸਰ ਸਾਹਿਬ ਸਪੋਰਟਸ ਸਟੇਡੀਅਮ ਸ਼੍ਰੀ ਮੁਕਤਸਰ ਸਾਹਿਬ, ਫੁੱਟਬਾਲ, ਬਾਸਕਿਟਬਾਲ, ਹਾਕੀ, ਹੈਂਡਬਾਲ, ਕਬੱਡੀ, ਸ਼ੂਟਿੰਗ, ਕੁਸ਼ਤੀ, ਜਿਮਨਾਸਟਿਕ, ਬਾਕਸਿੰਗ, ਖੋ ਖੋ। ਅੱਗੇ ਦੋਸਤੋ ਮਾਨਸਾ ਨਹਿਰੂ ਸਟੇਡੀਅਮ ਮਾਨਸਾ, ਐਥਲੈਟਿਕਸ, ਬਾਸਕਿਟਬਾਲ, ਬਾਕਸਿੰਗ, ਫੁੱਟਬਾਲ, ਹਾਕੀ, ਹੈਂਡਬਾਲ, ਜੂਡੋ, ਵਾਲੀਬਾਲ, ਕੁਸ਼ਤੀ, ਸ਼ੂਟਿੰਗ। ਤੇ ਅੱਗੇ ਦੋਸਤੋ ਲੁਧਿਆਣਾ ਗੁਰੂ ਨਾਨਕ ਸਟੇਡੀਅਮ ਲੁਧਿਆਣਾ ਵਿਖੇ ਟਰਾਇਲ ਹੋਣਾ ਜੀ। ਐਥਲੈਟਿਕਸ, ਬਾਸਕਿਟਬਾਲ, ਬੈਡਮਿੰਟਨ, ਬਾਕਸਿੰਗ, ਫੁੱਟਬਾਲ, ਹੈਂਡਬਾਲ, ਜੂਡੋ, ਜਿਮਨਾਸਟਿਕ, ਖੋ ਖੋ, ਲਾਨ ਟੈਨਿਸ, ਸਾਫਟਬਾਲ, ਸ਼ੂਟਿੰਗ, ਤੈਰਾਕੀ, ਵਾਲੀਬਾਲ, ਵੇਟ ਲਿਫਟਿੰਗ, ਕੁਸ਼ਤੀ, ਆਰਚਰੀ। ਹਾਕੀ ਸਟੇਡੀਅਮ PAU ਲੁਧਿਆਣਾ ਵਿਖੇ ਇਕੱਲਾ ਹਾਕੀ ਦਾ ਹੋਣਾ। ਤੇ ਸਾਈਕਲਿੰਗ PAU ਲੁਧਿਆਣਾ ਵਿਖੇ ਹੋਣਾ ਜੀ ਇਕੱਲਾ ਸਾਈਕਲਿੰਗ ਦਾ। ਤੇ ਮੋਗਾ ਗੁਰੂ ਨਾਨਕ ਕਾਲਜ ਮੋਗਾ ਵਿਖੇ ਫੁੱਟਬਾਲ, ਕੁਸ਼ਤੀ, ਐਥਲੈਟਿਕਸ, ਵਾਲੀਬਾਲ ਦਾ। SAS ਨਗਰ ਵਿਖੇ ਬਹੁਮੰਤਵੀ ਖੇਡ ਸਟੇਡੀਅਮ ਸੈਕਟਰ 78 SAS ਨਗਰ ਵਿੱਚ ਕੁਸ਼ਤੀ, ਹੈਂਡਬਾਲ, ਵਾਲੀਬਾਲ, ਤੈਰਾਕੀ, ਫੁੱਟਬਾਲ, ਟੇਬਲ ਟੈਨਿਸ, ਵੇਟ ਲਿਫਟਿੰਗ, ਐਥਲੈਟਿਕਸ ਤੇ ਬਾਸਕਿਟਬਾਲ ਦਾ। ਤੇ ਅੱਗੇ ਦੋਸਤੋ ਸ਼ਹੀਦ ਭਗਤ ਸਿੰਘ ਨਗਰ ITI ਸਪੋਰਟਸ ਸਟੇਡੀਅਮ ਸ਼ਹੀਦ ਭਗਤ ਸਿੰਘ ਨਗਰ, ਐਥਲੈਟਿਕਸ, ਫੁੱਟਬਾਲ, ਹੈਂਡਬਾਲ, ਵਾਲੀਬਾਲ, ਵੇਟ ਲਿਫਟਿੰਗ, ਕੁਸ਼ਤੀ। ਤੇ ਅੱਗੇ ਦੋਸਤੋ ਪਟਿਆਲਾ ਦਾ ਹੋਣਾ ਜੀ ਰਾਜਾ ਭੁਪਿੰਦਰਾ ਸਪੋਰਟਸ ਕੰਪਲੈਕਸ, ਰਾਜਾ ਭੁਪਿੰਦਰਾ ਸਪੋਰਟਸ ਕੰਪਲੈਕਸ ਪੋਲੋ ਗਰਾਊਂਡ ਪਟਿਆਲਾ ਵਿਖੇ। ਤੇ ਇੱਥੇ ਹੋਣਾ ਦੋਸਤੋ ਐਥਲੈਟਿਕਸ, ਬਾਸਕਿਟਬਾਲ, ਬੈਡਮਿੰਟਨ, ਬਾਕਸਿੰਗ, ਫੁੱਟਬਾਲ, ਹਾਕੀ, ਹੈਂਡਬਾਲ, ਜੂਡੋ, ਜਿਮਨਾਸਟਿਕ, ਖੋ ਖੋ, ਟੇਬਲ ਟੈਨਿਸ, ਲਾਨ ਟੈਨਿਸ, ਤੈਰਾਕੀ, ਵਾਲੀਬਾਲ, ਵੇਟ ਲਿਫਟਿੰਗ, ਕੁਸ਼ਤੀ, ਸਾਈਕਲਿੰਗ। ਅੱਗੇ ਦੋਸਤੋ ਪਠਾਨਕੋਟ ਮਲਟੀਪਰਪਜ਼ ਸਪੋਰਟਸ ਸਟੇਡੀਅਮ ਪਠਾਨਕੋਟ, ਕੁਸ਼ਤੀ, ਬਾਕਸਿੰਗ, ਤੈਰਾਕੀ, ਵਾਲੀਬਾਲ, ਫੁੱਟਬਾਲ ਦਾ। ਰੂਪਨਗਰ ਦੋਸਤੋ ਨਹਿਰੂ ਸਟੇਡੀਅਮ ਰੂਪਨਗਰ, ਫੁੱਟਬਾਲ, ਹਾਕੀ, ਤੈਰਾਕੀ, ਬਾਸਕਿਟਬਾਲ, ਬੈਡਮਿੰਟਨ, ਕਬੱਡੀ, ਹੈਂਡਬਾਲ, ਰੋਇੰਗ, ਕੁਸ਼ਤੀ, ਵਾਲੀਬਾਲ, ਸ਼ੂਟਿੰਗ, ਜੂਡੋ, ਬਾਕਸਿੰਗ, ਐਥਲੈਟਿਕਸ ਦਾ। ਸੰਗਰੂਰ ਵਿਖੇ ਹੋਣਾ ਦੋਸਤੋ ਵਾਰ ਹੀਰੋ ਸਟੇਡੀਅਮ ਸੰਗਰੂਰ, ਐਥਲੈਟਿਕਸ, ਬਾਸਕਿਟਬਾਲ, ਬਾਕਸਿੰਗ, ਫੁੱਟਬਾਲ, ਹਾਕੀ, ਜਿਮਨਾਸਟਿਕ, ਤੈਰਾਕੀ, ਵਾਲੀਬਾਲ, ਖੋ ਖੋ, ਵੇਟ ਲਿਫਟਿੰਗ। ਤਰਨਤਾਰਨ ਵਿਖੇ ਹੋਣਾ ਦੋਸਤੋ ਸਪੋਰਟਸ ਸਟੇਡੀਅਮ ਤਰਨਤਾਰਨ, ਐਥਲੈਟਿਕਸ, ਫੁੱਟਬਾਲ, ਕੁਸ਼ਤੀ, ਕਬੱਡੀ, ਬਾਕਸਿੰਗ ਤੇ ਹੈਂਡਬਾਲ। ਹੁਣ ਦੋਸਤੋ ਯੋਗਤਾ ਕੀ ਚਾਹੀਦੀ ਹੈ ਨੋਟ ਕਰ ਲਓ। ਦਾਖਲੇ ਲਈ ਖਿਡਾਰੀਆਂ ਦੀ ਯੋਗਤਾ ਸਪੋਰਟਸ ਵਿੰਗਾਂ ਲਈ ਖਿਡਾਰਨ ਦਾ ਜਨਮ ਅੰਡਰ 14 ਲਈ 1/1/2006, ਅੰਡਰ 17 ਲਈ 1/1/2005, ਅੰਡਰ 19 ਲਈ 1/1/2003 ਜਾਂ ਇਸ ਤੋਂ ਬਾਅਦ ਦਾ ਹੋਣਾ ਚਾਹੀਦਾ। ਭਾਵ ਕਿ ਜਿਵੇਂ ਮੰਨ ਲਓ ਅੰਡਰ 14 ਹੈ ਤਾਂ 14 ਸਾਲ ਤੋਂ ਵੱਡਾ ਨਹੀਂ ਹੋਣਾ ਚਾਹੀਦਾ। ਇਸ ਹਿਸਾਬ ਨਾਲ ਤੁਹਾਡੀ ਡੇਟ ਆਫ ਬਰਥ ਹੋਣੀ ਚਾਹੀਦੀ ਹੈ। ਅਤੇ ਤੁਹਾਡਾ ਜਨਮ ਆ ਜਿਹੜਾ 1/1/2006 ਜਾਂ ਫਿਰ ਇਸ ਤੋਂ ਨੀਚੇ ਹੋਣਾ ਚਾਹੀਦਾ। ਅਤੇ ਖਿਡਾਰੀ ਫਿਜ਼ੀਕਲੀ ਮੈਡੀਕਲੀ ਫਿੱਟ ਹੋਣਾ ਚਾਹੀਦਾ। ਸਪੋਰਟਸ ਸਕੂਲ ਜਲੰਧਰ ਲਈ ਖਿਡਾਰੀ ਵੱਲੋਂ ਜ਼ਿਲ੍ਹਾ ਪੱਧਰ ਜਾਂ ਰਾਜ ਪੱਧਰ ਕੰਪੀਟੀਸ਼ਨਾਂ ਵਿੱਚ ਕੋਈ ਇੱਕ ਪੋਜੀਸ਼ਨ ਪ੍ਰਾਪਤ ਕੀਤੀ ਹੋਵੇ ਜਾਂ ਰਾਸ਼ਟਰੀ ਪੱਧਰ ਕੰਪੀਟੀਸ਼ਨਾਂ ਵਿੱਚ ਹਿੱਸਾ ਲਿਆ ਹੋਵੇ। ਠੀਕ ਹੈ ਜੀ। ਹੁਣ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਥਾਪਿਤ ਕੀਤੇ ਜਾਣ ਵਾਲੇ ਸਪੋਰਟਸ ਵਿੰਗ ਸਕੂਲਾਂ ਲਈ ਕੀ ਯੋਗਤਾ ਨੋਟ ਕਰ ਲਓ। ਖਿਡਾਰੀ ਵੱਲੋਂ ਜ਼ਿਲ੍ਹਾ ਪੱਧਰ ਕੰਪੀਟੀਸ਼ਨਾਂ ਵਿੱਚ ਪਹਿਲੀਆਂ 3 ਪੋਜੀਸ਼ਨਾਂ ਵਿੱਚ ਕੋਈ ਇੱਕ ਪੋਜੀਸ਼ਨ ਪ੍ਰਾਪਤ ਕੀਤੀ ਹੋਵੇ ਜਾਂ ਇਸ ਵੱਲੋਂ ਸਟੇਟ ਪੱਧਰ ਕੰਪੀਟੀਸ਼ਨ ਵਿੱਚ ਹਿੱਸਾ ਲਿਆ ਹੋਵੇ। ਇਸ ਤੋਂ ਇਲਾਵਾ ਟਰਾਇਲ ਦੇ ਆਧਾਰ 'ਤੇ ਨਵੇਂ ਖਿਡਾਰੀ ਵੀ ਵਿਚਾਰੇ ਜਾ ਸਕਦੇ ਨੇ। ਜਿਨ੍ਹਾਂ ਨੇ ਬਿਲਕੁਲ ਵੀ ਕਿਤੇ ਕੰਪੀਟੀਸ਼ਨ 'ਚ ਕਿਸੇ ਹਿੱਸਾ ਨਹੀਂ ਲਿਆ ਜਾਂ ਕੋਈ ਪੋਜੀਸ਼ਨ ਨਹੀਂ ਲਈ ਤਾਂ ਉਹ ਐਸੇ ਖਿਡਾਰੀ ਵੀ ਜਾ ਸਕਦੇ ਆ। ਸਟੇਟ ਸਪੋਰਟਸ ਸਕੂਲ ਜਲੰਧਰ ਦੇ ਟਰਾਇਲਾਂ ਵਿੱਚ ਸਾਰੇ ਜ਼ਿਲ੍ਹਿਆਂ ਦੇ ਖਿਡਾਰੀ ਭਾਗ ਲੈ ਸਕਦੇ ਨੇ। ਠੀਕ ਹੈ, ਉਹਦੇ 'ਚ ਇਹ ਨਹੀਂ ਹੈਗਾ ਕਿ ਇਕੱਲਾ ਜਲੰਧਰ ਵਾਲਿਆਂ ਨੇ ਹੀ ਲੈਣਾ। ਪੂਰੇ ਪੰਜਾਬ ਦਾ ਕੋਈ ਵੀ ਉੱਥੇ ਟਰਾਇਲ ਦੇ ਸਕਦਾ। ਜਿਹੜਾ ਇੱਕ ਇਕੱਲਾ ਓਡਾ ਨੰਬਰ 'ਤੇ ਮੈਂ ਤੈਨੂੰ ਸਭ ਤੋਂ ਪਹਿਲਾਂ ਦੱਸਿਆ ਉੱਥੇ ਜ਼ਿਲ੍ਹਿਆਂ ਵਿੱਚ ਸਥਾਪਿਤ ਕੀਤੇ ਜਾਣ ਵਾਲੇ ਸਪੋਰਟਸ ਵਿੰਗਾਂ ਦੇ ਟਰਾਇਲਾਂ ਵਿੱਚ ਖਿਡਾਰੀ ਆਪਣੇ ਆਪਣੇ ਜ਼ਿਲ੍ਹੇ ਵਿੱਚ ਹੋ ਰਹੇ ਟਰਾਇਲਾਂ ਵਿੱਚ ਭਾਗ ਲੈਣਗੇ। ਠੀਕ ਹੈ ਜੀ। ਅਤੇ ਬਾਕੀ ਜਿਵੇਂ ਜ਼ਿਲ੍ਹਿਆਂ ਦੇ ਅਕੋਰਡਿੰਗ ਦੱਸਿਆ ਤੁਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਹੀ ਜਾਣਾ ਹੈ। ਅਤੇ ਜਿਹੜਾ ਜਲੰਧਰ ਵਾਲਾ ਸਕੂਲ ਆ ਉੱਥੇ ਤੁਸੀਂ ਜਾ ਸਕਦੇ ਹੋ। ਚੁਣੇ ਗਏ ਰੈਜ਼ੀਡੈਂਸ਼ੀਅਲ ਖਿਡਾਰੀਆਂ ਨੂੰ 200 ਰੁਪਏ ਅਤੇ ਡੇ ਸਕਾਲਰ ਖਿਡਾਰੀਆਂ ਨੂੰ 100 ਰੁਪਏ ਪ੍ਰਤੀ ਦਿਨ ਪ੍ਰਤੀ ਖਿਡਾਰੀ ਦੀ ਦਰ ਨਾਲ ਖੁਰਾਕ, ਰਿਫਰੈਸ਼ਮੈਂਟ, ਖੇਡ ਸਮਾਨ ਅਤੇ ਕੋਚਿੰਗ ਮੁਹੱਈਆ ਕਰਵਾਈ ਜਾਵੇਗੀ। ਤਾਂ ਇਹ ਫ੍ਰੀ ਜਿਹੜੀ ਗਵਰਨਮੈਂਟ ਵੱਲੋਂ ਕਰਵਾਈ ਜਾਣੀ ਆ। ਜੋ ਖਿਡਾਰੀ ਉਪਰੋਕਤ ਦਰਸਾਈਆਂ ਮਿਤੀਆਂ ਨੂੰ ਸੰਬੰਧਿਤ ਟਰਾਇਲ ਸਥਾਨ ਉੱਤੇ ਸਵੇਰੇ 8 ਵਜੇ ਪਹੁੰਚਣਗੇ। ਰਜਿਸਟ੍ਰੇਸ਼ਨ ਲਈ ਸੰਬੰਧਿਤ ਜ਼ਿਲ੍ਹਾ ਸਪੋਰਟਸ ਅਫਸਰਾਂ ਨੂੰ ਰਿਪੋਰਟ ਕਰਨਗੇ। ਉੱਥੇ ਹੀ ਤੁਹਾਨੂੰ ਸਪੋਰਟਸ ਅਫਸਰ ਮਿਲਣਗੇ 8 ਵਜੇ। ਅਤੇ ਦਾਖਲਾ ਫਾਰਮ ਨਿਰਧਾਰਤ ਮਿਤੀ ਨੂੰ ਟਰਾਇਲ ਸਥਾਨ 'ਤੇ ਜਾਂ ਇਸ ਤੋਂ ਪਹਿਲਾਂ ਸੰਬੰਧਿਤ ਜ਼ਿਲ੍ਹਾ ਖੇਡ ਦਫ਼ਤਰਾਂ ਤੋਂ ਮੁਫਤ ਲਏ ਜਾ ਸਕਦੇ ਨੇ। ਭਾਗ ਲੈਣ ਵਾਲੇ ਖਿਡਾਰੀ ਆਪਣੇ ਜਨਮ, ਆਧਾਰ ਕਾਰਡ ਅਤੇ ਖੇਡ ਪ੍ਰਾਪਤੀਆਂ ਦੇ ਅਸਲ ਸਰਟੀਫਿਕੇਟ ਅਤੇ ਉਹਨਾਂ ਦੀਆਂ ਫੋਟੋ ਕਾਪੀਆਂ ਸਮੇਤ 2 ਤਾਜ਼ੀਆਂ ਪਾਸਪੋਰਟ ਸਾਈਜ਼ ਫੋਟੋਆਂ ਲੈ ਕੇ ਆਉਣਗੇ। ਠੀਕ ਹੈ ਜੀ।
ਟਰਾਇਲਾਂ ਵਿੱਚ ਭਾਗ ਲੈਣ ਵਾਲੇ ਖਿਡਾਰੀਆਂ ਨੂੰ ਵਿਭਾਗ ਵੱਲੋਂ ਕੋਈ TAD ਨਹੀਂ ਦਿੱਤਾ ਜਾਵੇਗਾ। ਅਤੇ ਇਹ ਸੀ ਜਾਣਕਾਰੀ ਦੋਸਤੋ। ਜੇਕਰ ਤੁਸੀਂ ਸਪੋਰਟਸ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਦਾਖਲਾ ਦਿਵਾਉਣਾ ਚਾਹੁੰਦੇ ਹੋ ਤਾਂ ਵੀਡੀਓ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਆਪਣੇ ਦੋਸਤਾਂ ਰਿਸ਼ਤੇਦਾਰਾਂ ਤੱਕ ਪਹੁੰਚਾ ਦਿਓ। ਅਤੇ ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।